हिस्सा तो थलो 6 इंची वड्डा कर देता, लेकिन सीट पिछे चली गई होनी, सीट अगे नहीं आती, वो तो नियम के करना पड़ता। एडजस्टमेंट अगे ज्यादा होनी चाहिए। दूसरा जरा मैं नोट किया है, यह चीज़ तुम पेन कड के गोली का साइज कम या ज्यादा कर सकते है, उनके गोलियां फिक्स ने, तुम साइज कम तो ज्यादा नहीं कर सकते। घरों से डीलैक्स मॉडल लैन वास्ते आए सी, असं गए इंडस वाले कोल, उत्थे असी डीलैक्स मॉडल चैक किया है, साडे नाल मिस्त्री भी मौजूद है, एक जिसका तकरीबन 10 साल का तजर्बा है, उनका यह कहना है कि डीलैक्स मॉडल जरा फ्लॉप है, उन्हें बहुत ज्यादा खामियां ने। ये मेरी कंपनी के मालिक वास्ते भी सजेशन है कि जो बाहर बैठे रिसेप्शन के बंदे हैं ना, वो अच्छे अखलाक वाले भावन कि एक जिम्मेदार यार बड़ी दूर तो पंध करके आता है कि मैं मिलने जाना है, उन्होंने बाहर बैठे डीलर नाल कोई परवाह नहीं कि डीलर की करते हैं, उन्होंने मिलत नाल हुंदा कि यार मैं मिलने जाना है, मिलो चो नया ट्रैक्टर लैके आना है, लेकिन मिले के रिसेप्शन से बैठे बंदे जड़े ने उन्होंने बिहेवियर ही एडा अच्छा नहीं है। सानू कह रहे हैं अंदरों तुहानू असीं 2 तो 3 हफ्ते बाद ट्रैक्टर देवांगे, अगर तुसीं साडे कोल बुक करवा दे जे डीलैक्स मॉडल, बाहर डीलर उन्होंने कहते हैं कि असीं तुहानू 1 हफ्ते बाद दे देंगे, यानी कि उन्होंने जिम्मेदार की बिल्कुल ही कोई परवाह नहीं, एडे बैड बिहेवियर इस्तेमाल करते हैं। ठीक है, अस्सलाम वालेकुम दोस्तों, अपना चैनल ठीक है, कुछ आमीर कहने सारे भरावान मार्केट मौजूद हाँ, माशाल्लाह चैक करो जी ट्रैक्टर लोड हो रहे हैं, मार्केट सेल वगैरह शुरू हो गई है, चैक करो 385 लोड हो रहे हैं, इस अलावा भाजी उन्होंने भी लिया 385, चैक करो अगर बंपर वगैरह लगवाया लगाई 385 लोड भी खड़ा है। अस्सलाम वालेकुम जी। वालेकुम सलाम भाजी, की हाल ठीक ठाक हो? करम शुक्र भाजी, की नाम अपना? मोहम्मद इमरान। अच्छा भाई, ਕਿਹੜੇ ਇਲਾਕੇ ਚ ਆਏ ਹੋ? ਸਰ ਖੁੜੀਆਂ ਖਾਸ ਕਸੂਰ ਤੋਂ ਆਏ ਹਾਂ। ਮਾਸ਼ਾਅੱਲਾ, 385 ਲਿਆ ਜੀ। ਜੀ ਜੀ, ਕਿੰਨੇ ਚ ਲਿਆ? ਕੈਸ਼ ਲਿਆ ਜੇ? ਇਹ ਜੀ ਕੈਸ਼ ਤੇ ਲਿਆ, ਅਲਹਮਦੁਲਿਲਾ। ਕਿੰਨੇ ਚ ਮਿਲ ਗਿਆ ਸਾਨੂੰ? 35 ਲੱਖ ਦਾ ਪੂਰਾ ਮਿਲ ਗਿਆ ਹੈ। ਪੂਰੇ 35 ਲੱਖ? ਹਾਂਜੀ ਪੂਰੇ 35 ਚ, 34 ਮਿਲ ਰਿਹਾ ਸੀ ਤਕਰੀਬਨ। ਠੀਕ, 50000 ਦਾ ਵੀ ਦਿੱਤਾ ਤੁਸੀਂ? 50000 ਦਾ ਟਾਇਰ ਵਾਸਤੇ, ਲੇਕਿਨ ਘਰੋਂ ਅਸੀਂ ਡੀਲੈਕਸ ਮਾਡਲ ਲੈਣ ਵਾਸਤੇ ਆਏ ਸਾਂ ਦੇ। ਅੱਛਾ, ਅਸੀਂ ਗਏ ਇੰਡਸ ਵਾਲਿਆਂ ਕੋਲ, ਉੱਥੇ ਅਸੀਂ ਡੀਲੈਕਸ ਮਾਡਲ ਚੈੱਕ ਕੀਤਾ ਹੈ, ਸਾਡੇ ਨਾਲ ਮਿਸਤਰੀ ਵੀ ਮੌਜੂਦ ਹੈ, ਇੱਕ ਜਿਹਨਾਂ ਤਕਰੀਬਨ 10 ਸਾਲ ਦਾ ਤਜਰਬਾ ਹੈ, उनका यह कहना है कि डीलक्स मॉडल जरा फ्लॉप है, उन्हें बहुत ज़्यादा खामियां ने जो शायद आने वाले वक्त के महीने चाहिए जी सैट कर ले। इस वास्ते असं रेंज डीलक्स मॉडल का करके आए सी, असं अपना माइंड चेंज करके असं फिर सादा 85 जो लै लिया। वो मिस्त्री बुलाओ हाँ पूछिए कि चीज़ कह रहे हैं कि जो जो वो फ्लॉप हो सकता, क्योंकि कंपनी ने मजीद हाँ बुला लेने मिलेगा उन्हें सर। एक तो सब तो वड्डा साइड इफेक्ट, इधर आओ मैं तुम दिखा देना भाई, जरा कम करते पे जी सीट है ना, उन्होंने हिस्सा तो थलो 6 इंची वड्डा कर देता, लेकिन सीट पिछे चली गई होनी, सीट अगे नहीं आती, वो तो नियम के करना पड़ता। अगे दूसरा जरा मैं नोट किया है, यह चीज़ तुम पेन कड के गोली का साइज कम या ज्यादा कर सकते है, उनके गोलियां फिक्स ने, तुम साइज कम तो ज्यादा नहीं कर सकते। तीसरी चीज उनकी साइड इफेक्ट जरा सानू यह लगा है, जो उन्होंने नाल है दे दिता इन्हें दूसरा इजाफी, अगर किसी भी पैप का किसी कोई मसला आ गया ना, तो एक जो जिम्मेदार ने नॉर्मल यूज करना ना पहली पुली वाहन वास्ते है, बड़ा जबरदस्त काम लेना पे हल्ला, तो इन परवाह ही कोई नहीं होंगी कि मेरे पिछले हल्ला भी है कि नहीं। उनका साइड इफेक्ट जड़ा है ना, वो कोई ना कोई कम है, मार्केट जाए तो पता लगे कि वाकई उस पावर स्टेयरिंग अच्छा चल रहा है कि नहीं, लेकिन सानू वो फ्लॉप लगा है। ठीक है, और दो तो ही पॉइंट दसे ने। हाँ जी, टायरों के वाले नाल ठीक है, तो उन्हें टायर उन्होंने थोड़े थोड़े वड्डे करते, अगले टायर वड्डे करते अच्छे लगते हैं। ठीक है, लेकिन ओवरऑल जड़ा है ना, ओवरऑल सानू बिल्कुल जड़ा ना कोई खास पसंद नहीं आया। बाकी छतरी जी छोटी एक दो गल दसी है, सीट ते बंदा एडजस्टमेंट ज्यादा भी कर सकता तुसी? नहीं नहीं, वो 6 इंच 6 तो 7 इंच उन्होंने ट्रैक्टर तो वड्डा कर दिता है, लेकिन सीट जड़ी ना वो ਉਨੀ ਪਿੱਛੇ ਆ ਗਈ, ਉਨੀ ਪਿੱਛੇ ਆ ਗਈ। ਮੈਂ ਤੁਹਾਡੀ ਗੱਲ ਸਮਝ ਗਿਆ ਵੀ ਉਨੀ ਅੱਗੇ ਨਹੀਂ ਨਾ ਜਾ ਰਹੀ, ਨਹੀਂ ਜਾ ਰਹੀ, ਆ ਲਿਮਟ ਜਿਹੜੀ ਹੈ ਵਧਾਉਣੀ ਪਏਗੀ। ਅਸੀਂ ਪਹਿਲਾਂ ਵੀ ਗਿਆ ਕੰਪਨੀ ਨੂੰ ਵੀ ਆ ਜੀ, ਬਿਲਕੁਲ ਤੁਸੀਂ ਸਪੇਸ ਲਿਮਟ ਜਿਹੜੀ ਨੂੰ ਸੈੱਟ ਕਰੀ, ਸੀਟ ਦੀ ਲਿਮਟ ਵੀ ਜ਼ਿਆਦਾ ਕਰੋ, ਜਿਹਦੇ ਨਾਲ ਡਰਾਈਵਰ ਜੇ ਅਗਰ ਛੋਟੇ ਕਰਦਾ ਨਾ ਉਹ ਵੀ ਸਕੂਨ ਨਾਲ ਬਾਕੀ। ਅਗਰ ਉਹਨਾਂ ਨੇ ਛਤਰੀ ਸਾਨੂੰ ਨਾਲ ਦਿੱਤੀ ਹੈ ਤੇ ਛਤਰੀ ਥੋੜੀ ਅੱਛੀ ਕੁਆਲਿਟੀ ਦੇ ਦੇਣ, ਜਿੱਤੇ 3,60,000 ਲੈਂਦੇ ਨੇ ਉੱਥੇ ਕੋਈ 80,000 ਲੈ ਲੈਣ, ਕੋਈ ਛਤਰੀ ਦੀ ਕੁਆਲਿਟੀ ਅੱਛੀ ਕਰ ਦੇਣ ਥੋੜੀ ਜੀ। ਬਿਲਕੁਲ ਜੀ, ਤੁਸੀਂ ਸਾਡੇ ਦਿਲ ਦੀਆਂ ਗੱਲਾਂ ਹੀ ਕਰਦੇ ਪਏ। ਮੈਂ ਯਕੀਨ ਨਹੀਂ ਕਰੂੰਗਾ, ਅੱਜ ਮੇਰੇ ਕੋਲ ਮੋਬਾਈਲ 'ਚ ਵੀਡੀਓ, ਮੇਰਾ ਖੁਦ YouTube ਚੈਨਲ ਹੈ, ਮੈਂ ਲੈ ਕੇ ਆਇਆ ਸਾਂ ਬਣਾ ਕੇ ਵੀਡੀਓ, ਕਿਹਾ ਜਿਸੀ ਡੀਲੈਕਸ ਮਾਡਲ ਵਾਪਸ ਲਿਆ ਕੇ ਖੜਾ ਕਰਨਾ ਹੈ। ਇੱਕ ਕੰਪਨੀ ਸਭ ਤੋਂ ਵੱਡੀ ਚੀਜ਼, ਮੈਂ ਅਸੀਂ ਗਏ ਕੰਪਨੀ ਦੇ ਮਾਲਕ ਵਾਸਤੇ ਵੀ ਸੁਜੈਸ਼ਨ ਹੈ ਕਿ ਜਿਹੜੇ ਬਾਹਰ ਬੈਠੇ ਰਿਸੈਪਸ਼ਨ ਤੇ ਬੰਦੇ ਨੇ ਨਾ, ਉਹ ਅੱਛੇ ਅਖਲਾਕ ਵਾਲੇ ਭਾਵਨ ਕਿ ਇੱਕ ਜ਼ਿੰਮੇਦਾਰ ਯਾਰ ਬੜੀ ਦੂਰ ਤੋਂ ਪੰਧ ਕਰਕੇ ਆਉਂਦਾ ਹੈ ਕਿ ਮੈਂ ਮਿਲਣ ਜਾਣਾ ਹੈ, ਉਹਨੂੰ ਬਾਹਰ ਬੈਠੇ ਡੀਲਰਾਂ ਨਾਲ ਕੋਈ ਪਰਵਾਹ ਨਹੀਂ ਕਿ ਡੀਲਰ ਕੀ ਕਰਦੇ ਨੇ, ਉਹਨੂੰ ਮਿਲਣ ਨਾਲ ਹੁੰਦਾ ਕਿ ਯਾਰ ਮੈਂ ਮਿਲਣ ਜਾਣਾ ਹੈ, ਮਿਲੋ ਚੋਂ ਨਵਾਂ ਟ੍ਰੈਕਟਰ ਲੈ ਕੇ ਆਉਣਾ ਹੈ, ਲੇਕਿਨ ਮਿਲਣ ਦੇ ਰਿਸੈਪਸ਼ਨ ਤੇ ਬੈਠੇ ਬੰਦੇ ਜਿਹੜੇ ਨੇ ਉਹਨਾਂ ਦਾ ਬਿਹੇਵੀਅਰ ਹੀ ਐਡਾ ਅੱਛਾ ਨਹੀਂ ਹੈਗਾ ਕਿ ਸਭ ਕੋਈ ਮਜ਼ਾ ਨਹੀਂ ਆਇਆ ਕਿ ਯਾਰ ਵਾਕਈ ਸਾਨੂੰ ਅਧਰੋਂ ਟ੍ਰੈਕਟਰ ਖਰੀਦਣਾ ਚਾਹੀਦਾ ਹੈ। ਤੁਹਾਡੇ ਕਹਿਣ ਦਾ ਮਤਲਬ ਇਹ ਹੈ ਵੀ ਤੁਹਾਨੂੰ ਉਹਨਾਂ ਨੇ ਟਾਈਮ ਜ਼ਿਆਦਾ ਦੱਸਿਆ?
लेकिन इस तरह जिस तरह कस्टमर की परवाह कोई नहीं है फिलहाल की पोजिशन यूट्यूब से बेइंतहा वीडियो पे ने मैं पिछले 5 दिन देख देख के कमला हो गया डीलैक्स मॉडल ये है जी डीलैक्स मॉडल वो है लेकिन रीजनल डीएलएक्स जो रीजनल तस्वीर वेखो देना रीजनल डीलैक्स वो चीज़ नहीं हैगी जिनी कि वधाई जा रही है बड़ी प्रमोट की जा रही है ठीक है सानू तो बिल्कुल पसंद नहीं आया है अगर सानू पसंद आ जाता तो असी उन्होंने डीलर एक हफ्ते की बुकिंग देख चले जाते कोई मसला नहीं सी ठीक है नवी चीज टाइम लगेगा तेन पता जो हम समझो दुनिया पता है यार नवी चीज थोड़ा टाइम लगेगा माशाल्लाह तुम जी 385 लिया है ये किन्ने च मिलिया कैश ਇਹ ਕੈਸ਼ ਅਸੀਂ 350 ਚ ਮਿਲਦਾ ਸੀ ਬਾਹਰੋਂ 34 ਪੈਂਥਰ ਦੇ ਟਾਇਰ ਨਾਲ 34-50 ਚ ਤੇ ਉਵੇਂ ਪੂਰੇ 35 ਚ ਮਿਲਿਆ ਸਰਵਿਸ ਦੇ ਚਾਰੇ ਟਾਇਰ ਸਰਵਿਸ ਦੇ ਨੇ ਅੱਛਾ ਅਗਰ ਤੁਸੀਂ ਬੁੱਕ ਕਰਵਾਉਂਦੇ ਹੋ ਆਇਆ ਜੀ ਸਾਦਾ ਜਿਹੜਾ ਜੀ ਪੁੱਛਿਆ ਕੰਪਨੀ ਦੇ ਕੀ ਦੀਵੇ ਦੇ ਬਾਅਦ 34-65 ਡਿਲੀਵਰੀ ਕਰਵਾ ਦਿੰਦੇ ਟਾਇਰ ਨਾਲ ਫੋਰਨ ਦੇ ਦੇਣ ਲੇਕਿਨ ਅਸੀਂ ਅੱਜ ਦੀ ਤਾਰੀਖ ਚ ਦੇ ਦੇਵਾਂਗੇ ਤੇ ਡਿਲੈਕਸ ਦੀ ਕਹਿ ਰਹੇ ਲੇਟ ਦੇਵਾਂਗੇ ਇਹ ਡਿਲੈਕਸ ਤਕਰੀਬਨ 2 ਤੋਂ 3 ਹਫ਼ਤੇ ਮਾਸ਼ਾਅੱਲਾ ਜੀ ਤੁਹਾਡਾ ਇਹ ਓਪੀਨੀਅਨ ਹੈ ਕੰਪਨੀ ਤੱਕ ਜ਼ਰੂਰ ਪਹੁੰਚਾਵਾਂਗੇ ਜੀ ਤੁਹਾਡੀ ਗੱਲਬਾਤ ਇਹ ਤੁਸੀਂ ਜਿਹੜੀ ਗੱਲ ਕੀਤੀ ਹੈ ਵੀ ਸਾਡਾ ਬਿਹੇਵੀਅਰ ਨਹੀਂ ਅੱਛਾ ਹੈ ਬਾਕੀ ਡਰੈਸ ਬਾਰੇ ਤੁਸੀਂ ਜਿਹੜੇ ਪੁਆਇੰਟ ਦੱਸੇ ਨੇ ਇੱਕ ਦੋ ਸੀਟ ਦੇ ਬਾਰੇ ਇਨਸ਼ਾਅੱਲਾ ਜੀ ਇਹ ਕੰਪਨੀ ਕਿਉਂਕਿ ਇੱਕ ਮਾਰਕੀਟ ਆਲਰੇਡੀ ਚੱਲਦਾ ਪਿਆ ਕੋਈ ਕੋਈ ਸਾਈਡ ਇਫੈਕਟ ਹੋਇਆ ਵੀ ਤੇ ਆਉਣ ਵਾਲੇ ਵਕਤ ਦੇ ਵਿੱਚ ਤਕਰੀਬਨ ਜਿਹੜਾ ਹੈ ਨਾ ਕਸਟਮਰ ਬਹੁਤ ਜ਼ਿਆਦਾ ਮੁਤਮਿਨ ਨੇ ਉਹਨੇ ਜੀ ਮਾਰਕੀਟ ਬਣਦਿਆ ਹੋ ਸਕਦਾ ਫਲੋਪ ਵੀ ਹੋ ਜਾਣ ਕਈ ਟਿਕਟ ਮਾਰਕੀਟ ਦੇ ਅੱਗੇ ਵੀ ਫਲੋਪ ਹੋਏ ਨੇ ਕੰਪਨੀ ਦੇ ਠੀਕ ਹੈ ਹੋ ਸਕਦਾ ਤੂੰ ਨੂੰ ਬੰਦ ਕਰਕੇ ਦੁਬਾਰਾ ਹੀ ਸਾਦਾ ਬਣਾ ਦੇ ਅੱਛਾ ਤੇ ਭਾਈ ਹੁਣ ਲੋਡ ਕਰਨ ਲੱਗੇ ਨਹੀਂ ਅਲੀ ਛੇ ਹੁਕ ਲਗਾਣੀ ਲੋਡ ਕਰਕੇ ਲੈ ਕੇ ਜਾਓਗੇ ਹਾਂ ਲੋਡ ਕਰਕੇ ਲੈ ਕੇ ਜਾਵਾਂਗੇ ਇਨਸ਼ਾਅੱਲਾ ਤੇ ਕਾਹਦੇ ਨਾਲ ਜ਼ਿਆਦਾ ਕੰਮ ਜ਼ਿਆਦਾ ਚਾਪੜ ਚੂਪੜ ਤੇ ਕਰਦੇ ਆ ਸਵਾਲ ਨਹੀਂ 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 ਸਾਡਾ ਜ਼ਿੰਮੇਵਾਰੀ ਦਾ ਕੰਮ ਹੈ ਹੱਲਾਂ ਤੇ ਚਲਾਣਾ ਠੀਕ ਹੈ ਹਾਂ ਤੇ ਮੈਸੇਜ ਇਸਤੇਮਾਲ ਕੀਤਾ ਸ਼ੁਰੂ ਤੋਂ ਇਸ ਤੋਂ ਪਹਿਲਾਂ 240 ਵੀ ਇਸਤੇਮਾਲ ਕੀਤਾ ਹੈ 260 ਵੀ ਇਸਤੇਮਾਲ ਕੀਤਾ ਹੈ 86 ਫਸਟ ਟਾਈਮ ਚੱਲੇ ਆ ਲੇਕਿਨ ਅਸੀਂ ਮੈਸੇ ਮਿਲਰ ਦਾ ਟਰੈਕਟਰ ਇਸਤੇਮਾਲ ਕਰ ਰਹੇ 1998 ਤੋਂ ਜਦੋਂ ਸਾਨੂੰ ਪਹਿਲਾ 40 ਟਰੈਕਟਰ 3,15,000 ਰੁਪਏ ਦਾ ਮਿਲਿਆ ਸੀ ਉਹਨਾਂ ਨੇ ਦੀ ਮੋਟਰਸਾਈਕਲ ਨਹੀਂ ਆ ਗਈ ਅੱਛੀ ਵਾਲੀ ਅਸੀਂ ਉਦੋਂ ਵੀ ਮਿਲਰ ਦੇ ਟਰੈਕਟਰ ਨਕਲ ਲੈ ਕੇ ਗਿਆ ਸਾਂ ਦੇ 3,15,000 ਰੁਪਏ ਦਾ 40 ਠੀਕ ਹੋ ਮਾਜਾ ਜੀ ਪੁਰਾਣੇ ਯੂਜ਼ਰ ਨੇ ਜੀ ਮੈਸੇਜ ਹਾਂਜੀ ਤਕਰੀਬਨ 20 ਤੋਂ 25 ਸਾਲ ਤੱਕ ਸੁਣਨੀ ਪੈਣੀ ਹੈ ਕੰਪਨੀ ਵਾਲਿਆਂ ਨੂੰ ਜੀ ਔਰ ਤਕਰੀਬਨ ਸੀ ਇਹ ਟਰੈਕਟਰ ਕੋਈ ਵੀ ਨਾ 3 ਤੋਂ 4 ਸਾਲ ਚਲਾਈਦਾ ਉਸ ਤੋਂ ਬਾਅਦ ਸੇਲ ਕਰ ਦੇਈਦਾ ਉਹ ਫਿਰ ਆਣ ਕੇ ਨਵਾਂ ਲੈ ਆਈਏ 3-4-40 ਚੇਂਜ ਕੀਤੇ ਨੇ 3-4-60 ਚੇਂਜ ਕੀਤੇ ਨੇ ਹੁਣ ਅਸੀਂ ਫਸਟ ਟਾਈਮ 85 ਦੇ ਸ਼ਿਫਟ ਹੋ ਰਹੇ ਹਾਂ ਮਾਸ਼ਾਅੱਲਾ ਜੀ ਮਾਸ਼ਾਅੱਲਾ ਹਾਂਜੀ ਤੇ ਇਸ ਲਵਾ ਦੂਸਰੀਆਂ ਵੀ ਇੱਕ ਦੋ ਕੰਪਨੀਆਂ ਆ ਫੀਟ ਹੋ ਗਈ ਏਟੀਐਸ ਫੁੱਲ ਪਾਵਰ ਤੁਹਾਡੇ ਇਲਾਕੇ ਕੋਈ ਗਿਆ ਉਹ ਸਰ ਕੋਈ ਨਹੀਂ ਟਰੈਕਟਰ ਜਾ ਅਗਰ ਗਿਆ ਹੁੰਦਾ ਉਹਨਾਂ ਦੀ ਮਾਰਕੀਟ ਹੁੰਦੀ ਤਾਂ ਅਸੀਂ ਜ਼ਰੂਰ ਉਹਨੂੰ ਰეკਮੈਂਡ ਕਰਦੇ ਸਾਡੇ ਇਲਾਕੇ 'ਚ ਨਾ ਤਾਂ ਬੁੱਲ ਪਾਵਰ ਹੈ ਸਾਨੂੰ ਮਿਲਿਆ ਕੋਈ ਨਾ ਹੀ ਏਟੀਐਸ ਮਿਲਿਆ ਲੇਕਿਨ ਸੁਣਿਆ ਹੈ ਕਿ ਯੂਟਿਊਬ ਤੇ ਬਹੁਤ ਅੱਛੇ ਨੇ ਆਉਣ ਵਾਲੇ ਵਕਤ 'ਚ ਹੋ ਸਕਦਾ ਕਿ ਅਗਰ ਮਿਲਤ ਨੇ ਜ਼ਿੰਮੇਦਾਰਾਂ ਨੂੰ ਇਵੇਂ ਹੀ ਜ਼ਲੀਲ ਕੀਤਾ ਜ਼ਿੰਮੇਦਾਰਾਂ ਦੀ ਗੱਲ ਨਾ ਸੁਣੀ ਤੇ ਏਟੀਐਸ ਸਾਡੇ ਇਲਾਕੇ ਜਦੋਂ ਪਹੁੰਚ ਗਿਆ ਤਾਂ ਅਸੀਂ ਉਹਨੂੰ ਰეკਮੈਂਡ ਕਰਾਂਗੇ ਇਨਸ਼ਾਅੱਲਾ ਜ਼ਰੂਰ ਕਰਾਂਗੇ ਚਲੋ ਠੀਕ ਹੈ ਭਾਈ ਬਹੁਤ ਮਿਹਰਬਾਨੀ ਬਹੁਤ ਸ਼ੁਕਰੀਆ ਤੁਸੀਂ ਆਪਣੀ ਰਾਏ ਦਿੱਤੀ ਓਕੇ ਜੀ ਅੱਲਾ ਹਾਫਿਜ਼